ਸਤਿ ਸ਼੍ਰੀ ਅਕਾਲ। ਤੁਸੀਂ ਵੇਖ ਰਹੇ ਹੋ ਟੀਵੀ ਪੰਜਾਬ ਤੇ ਮੈਂ ਹਾਂ ਤੁਹਾਡੇ ਨਾਲ ਇੰਦਰਪ੍ਰੀਤ ਕੌਰ ਸੰਘੇੜਾ। ਖਬਰਾਂ ਦੀ ਇਸ ਬੁਲੇਟਿਨ ਵਿੱਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਨਜ਼ਰ ਮਾਰਦੇ ਹਾਂ ਹੈਡਲਾਈਨਸ ਤੇ। ਪੰਜਾਬੀ ਵਿਦਿਆਰਥੀ ਡਿਪੋਰਟ ਹੋਣ ਦਾ ਮਾਮਲਾ ਜਗਮੀਤ ਸਿੰਘ ਨੇ ਚੁੱਕੀ ਆਵਾਜ਼। ਕੈਨੇਡਾ ਦੀ ਗਵਾਈਆਂ ਨੌਕਰੀਆਂ 17,000 ਨੌਕਰੀਆਂ ਦਾ ਘਾਟਾ। LGBTQ ਲੋਕਾਂ ਖਿਲਾਫ ਵੱਧ ਰਹੀ ਹੈ ਨਫ਼ਰਤ। ਟਰੂਡੋ ਦਾ ਆਇਆ LGBTQ ਬਾਰੇ ਬਿਆਨ। ਵਿਰੋਧੀ ਲੀਡਰ ਦਾ ਟਰੂਡੋ ਤੇ ਨਿਸ਼ਾਨਾ ਸਰਕਾਰ ਤੇ ਲਗਾਏ ਇਲਜ਼ਾਮ। ਪੰਜਾਬੀ ਵਿਦਿਆਰਥੀਆਂ ਨੂੰ ਡਿਪੋਰਟ ਕਰਨ ਦੇ ਮਾਮਲੇ ਦੇ ਵਿੱਚ ਹੁਣ ਇੱਕ ਖਾਸ ਅਪਡੇਟ ਸਾਹਮਣੇ ਆਈ, ਜਿੱਥੇ ਜਗਮੀਤ ਸਿੰਘ ਨੇ ਮੁੱਦਾ ਚੁੱਕਿਆ ਕਿ ਉਹਨਾਂ ਨੇ ਟਰੂਡੋ ਸਰਕਾਰ ਤੋਂ ਮੰਗ ਕੀਤੀ ਹੈ ਕਿ ਇਹਨਾਂ ਪੰਜਾਬੀ ਵਿਦਿਆਰਥੀਆਂ ਨੂੰ ਭਾਰਤੀ ਵਿਦਿਆਰਥੀਆਂ ਨੂੰ ਕੈਨੇਡਾ ਤੋਂ ਡਿਪੋਰਟ ਨਾ ਕੀਤਾ ਜਾਵੇ। ਅਜਿਹੇ ਦੇ ਵਿੱਚ ਕੁਝ ਪੰਜਾਬ ਦੇ ਸਿਆਸਤਦਾਨ ਵੀ ਇਹਨਾਂ ਵਿਦਿਆਰਥੀਆਂ ਵਾਸਤੇ ਅੱਗੇ ਆਏ ਹਨ। ਪੰਜਾਬੀ ਵਿਦਿਆਰਥੀਆਂ ਨੂੰ ਕੈਨੇਡਾ ਤੋਂ ਡਿਪੋਰਟ ਕੀਤੇ ਜਾਣ ਦਾ ਮਾਮਲਾ ਲਗਾਤਾਰ ਜ਼ੋਰ ਫੜਦਾ ਜਾ ਰਿਹਾ ਹੈ। ਕਈ ਕੈਨੇਡਾ ਦੇ ਅਤੇ ਕਈ ਪੰਜਾਬ ਦੇ ਲੀਡਰ ਵੀ ਹੁਣ ਇਹਨਾਂ ਵਿਦਿਆਰਥੀਆਂ ਦੇ ਹੱਕ ਦੇ ਵਿੱਚ ਆਏ ਨੇ। ਦੱਸ ਦਈਏ ਕਿ 700 ਭਾਰਤੀ ਵਿਦਿਆਰਥੀਆਂ ਨੂੰ ਕੈਨੇਡਾ ਤੋਂ ਨਕਲੀ ਸਰਟੀਫਿਕੇਟ ਹੋਣ ਦੇ ਕਾਰਨ ਡਿਪੋਰਟ ਕੀਤਾ ਜਾ ਰਿਹਾ ਹੈ। ਅਜਿਹੇ ਵਿੱਚ ਇਹ ਅੰਤਰਰਾਸ਼ਟਰੀ ਵਿਦਿਆਰਥੀ ਲਗਾਤਾਰ ਪ੍ਰਦਰਸ਼ਨ ਕਰ ਰਹੇ ਨੇ ਕਿ ਉਹਨਾਂ ਨਾਲ ਗਲਤ ਨਹੀਂ ਹੋਣਾ ਚਾਹੀਦਾ। ਹੁਣ ਐਨਡੀਪੀ ਲੀਡਰ ਜਗਮੀਤ ਸਿੰਘ ਨੇ ਵੀ ਪੰਜਾਬੀ ਵਿਦਿਆਰਥੀਆਂ ਦੇ ਹੱਕ ਦੇ ਵਿੱਚ ਆਵਾਜ਼ ਬੁਲੰਦ ਕੀਤੀ ਤੇ ਉਹਨਾਂ ਨੇ ਟਰੂਡੋ ਸਰਕਾਰ ਤੋਂ ਇਹ ਮੰਗ ਕੀਤੀ ਹੈ ਕਿ ਇਹਨਾਂ ਵਿਦਿਆਰਥੀਆਂ ਨੂੰ ਕੈਨੇਡਾ ਤੋਂ ਡਿਪੋਰਟ ਨਾ ਕੀਤਾ ਜਾਵੇ, ਕਿਉਂਕਿ ਇਸ ਨਾਲ ਉਹਨਾਂ ਦਾ ਭਵਿੱਖ ਖਤਮ ਹੋ ਜਾਵੇਗਾ। ਇਸ ਤੋਂ ਪਹਿਲਾਂ ਕੰਜ਼ਰਵੇਟਿਵ ਪਾਰਟੀ ਵੀ ਅਜਿਹਾ ਕਦਮ ਚੁੱਕ ਰਹੀ ਸੀ, ਜਿੱਥੇ ਉਹਨਾਂ ਵੱਲੋਂ ਵਿਦਿਆਰਥੀਆਂ ਦੇ ਨਾਲ ਆਪਣੀ ਸਪੋਰਟ ਦਿਖਾਈ ਗਈ ਤੇ ਟਰੂਡੋ ਸਰਕਾਰ ਨੂੰ ਮੰਗ ਕੀਤੀ ਹੈ ਕਿ ਇਹਨਾਂ ਵਿਦਿਆਰਥੀਆਂ ਨੂੰ ਕੈਨੇਡਾ ਤੋਂ ਡਿਪੋਰਟ ਨਾ ਕੀਤਾ ਜਾਵੇ। If you seek it, I believe you'll find unanimous consent for the following motion. That given that a group of Punjabi international students have been defrauded and now facing devastating consequences of potential deportation, the House call on the government to immediately stay the deportation of all affected students, waive inadmissibility on the basis of misrepresentation, and provide a pathway to permanent residency to the defrauded Punjabi international students currently facing deportation. ਕੈਨੇਡਾ ਤੋਂ ਨੌਕਰੀਆਂ ਬਾਰੇ ਇੱਕ ਬੁਰੀ ਖਬਰ ਸਾਹਮਣੇ ਆਈ ਹੈ, ਜਿੱਥੇ ਕਈ ਨੌਕਰੀਆਂ ਖਤਮ ਹੋ ਗਈਆਂ। ਅੰਕੜੇ ਦੱਸਦੇ ਨੇ ਕਿ ਇੱਕ ਮਹੀਨੇ ਦੇ ਵਿੱਚ 17,000 ਨੌਕਰੀਆਂ ਖਤਮ ਹੋਈਆਂ ਹਨ। ਇਸ ਤੋਂ ਇਲਾਵਾ ਬੇਰੁਜ਼ਗਾਰੀ ਦਰ ਵੀ ਪਹਿਲਾਂ ਦੇ ਮੁਕਾਬਲੇ ਵੱਧ ਦਰਜ ਕੀਤੀ ਗਈ। ਕੈਨੇਡਾ ਤੋਂ ਨੌਕਰੀਆਂ ਬਾਰੇ ਇੱਕ ਬੁਰੀ ਖਬਰ ਸਾਹਮਣੇ ਆਈ ਹੈ, ਜਿੱਥੇ ਕਈ ਨੌਕਰੀਆਂ ਖਤਮ ਹੋ ਗਈਆਂ। ਮਈ ਮਹੀਨੇ ਦੌਰਾਨ ਖਤਮ ਹੋਈਆਂ ਨੌਕਰੀਆਂ ਦਾ ਅੰਕੜਾ 17,000 ਦੱਸਿਆ ਗਿਆ ਤੇ ਪਹਿਲਾਂ ਦੇ ਮੁਕਾਬਲੇ ਬੇਰੁਜ਼ਗਾਰੀ ਦਰ ਵੀ ਵੱਧ ਗਈ ਹੈ, ਜੋ ਕਿ 5.2% ਦਰਜ ਕੀਤੀ ਗਈ। ਸਟੈਟਿਸਟਿਕਸ ਕੈਨੇਡਾ ਵੱਲੋਂ ਕੁਝ ਅੰਕੜੇ ਜਾਰੀ ਕੀਤੇ ਗਏ, ਜਿਨ੍ਹਾਂ ਮੁਤਾਬਕ ਕੈਨੇਡਾ ਆਰਥਿਕਤਾ ਵਿੱਚ ਮਈ ਦੌਰਾਨ 17,000 ਨੌਕਰੀਆਂ ਖਤਮ ਹੋ ਗਈਆਂ। ਇਸ ਨਾਲ ਬੇਰੁਜ਼ਗਾਰੀ ਦਰ ਵੱਧ ਕੇ 5.2% ਤੇ ਦਰਜ ਕੀਤੀ ਗਈ। ਦੱਸ ਦਈਏ ਕਿ 15 ਸਾਲ ਤੋਂ 24 ਸਾਲ ਦੀ ਉਮਰ ਵਰਗ ਨੇ 77,000 ਨੌਕਰੀਆਂ ਗਵਾਈਆਂ, ਜਦਕਿ 25 ਤੋਂ 54 ਸਾਲ ਦੀ ਉਮਰ ਵਰਗ ਵਿੱਚ 63,000 ਨੌਕਰੀਆਂ ਵੱਧ ਦਰਜ ਕੀਤੀਆਂ ਗਈਆਂ। ਅਗਸਤ ਤੋਂ ਬਾਅਦ ਇਹ ਪਹਿਲੀ ਵਾਰੀ ਹੈ ਜਦੋਂ ਕੈਨੇਡਾ ਨੇ ਨੌਕਰੀਆਂ ਗਵਾਈਆਂ ਹੋਣ। ਸਟੈਟਿਸਟਿਕਸ ਕੈਨੇਡਾ ਮੁਤਾਬਕ ਸਤੰਬਰ 2022 ਤੋਂ ਜਨਵਰੀ 2023 ਦੇ ਦਰਮਿਆਨ 3,26,000 ਨੌਕਰੀਆਂ ਪੈਦਾ ਹੋਈਆਂ ਹਨ। ਮਈ ਦੌਰਾਨ ਸਾਲਾਨਾ ਆਧਾਰ ਦੇ ਉੱਪਰ ਔਸਤ ਵੇਜ ਰੇਟ ਅੰਦਰ ਵਾਧਾ ਦਰਜ ਕੀਤਾ ਗਿਆ। ਇਸ ਮਹੀਨੇ ਔਸਤ ਪ੍ਰਤੀ ਘੰਟਾ ਆਮਦਨ $33.25 ਦਰਜ ਕੀਤੀ ਗਈ, ਜੋ ਕਿ ਪਿਛਲੇ ਸਾਲ ਦੇ ਮੁਕਾਬਲੇ 5.1% ਵੱਧ ਹੈ। ਮਈ ਵਿੱਚ ਜ਼ਿਆਦਾਤਰ ਨੌਕਰੀਆਂ ਬਿਲਡਿੰਗ, ਬਿਜ਼ਨਸ ਅਤੇ ਹੋਰ ਸਪੋਰਟਸ ਸਰਵਿਸਿਜ਼ ਵਿੱਚ ਖਤਮ ਹੋਈਆਂ, ਜੋ ਕਿ 4.4% ਦਾ ਵਾਧਾ ਦੱਸਿਆ ਗਿਆ। ਇਸ ਬਾਰੇ ਅਰਥ ਸ਼ਾਸਤਰੀਆਂ ਦਾ ਕਹਿਣਾ ਹੈ ਕਿ ਰੋਜ਼ਗਾਰ ਦੇ ਮੌਜੂਦਾ ਅੰਕੜੇ ਬੈਂਕ ਆਫ ਕੈਨੇਡਾ ਵੱਲੋਂ ਭਵਿੱਖ ਵਿੱਚ ਵਿਆਜ ਦਰਾਂ ਵਧਾਉਣ ਤੇ ਸਵਾਲ ਚੁੱਕਦੇ ਹਨ, ਪਰ ਸਿਰਫ ਇੱਕ ਮਹੀਨੇ ਦੀ ਕਮਜ਼ੋਰ ਜੌਬ ਮਾਰਕੀਟ ਦੇ ਅੰਕੜੇ ਹੀ ਕਾਫੀ ਨਹੀਂ ਹੋਣਗੇ। LGBTQ ਕਮਿਊਨਿਟੀ ਦੇ ਖਿਲਾਫ ਨਫ਼ਰਤੀ ਮਾਮਲੇ ਵਧਦੇ ਜਾ ਰਹੇ ਨੇ। ਪ੍ਰਧਾਨ ਮੰਤਰੀ ਜਸਟਿਨ ਟਰੂਡੋ ਵੱਲੋਂ ਇਸ ਦਾ ਜ਼ਿਕਰ ਕੀਤਾ ਗਿਆ। ਉਹਨਾਂ ਵੱਲੋਂ ਇਸ ਬਾਰੇ ਆਪਣੇ ਵਿਚਾਰ ਸਾਂਝੇ ਕੀਤੇ ਗਏ। ਪ੍ਰਧਾਨ ਮੰਤਰੀ ਜਸਟਿਨ ਟਰੂਡੋ ਵੱਲੋਂ ਕਿਹਾ ਗਿਆ ਕਿ ਕੈਨੇਡਾ ਵਿੱਚ LGBTQ ਲੋਕਾਂ ਖਿਲਾਫ ਨਫ਼ਰਤ ਵੱਧ ਰਹੀ ਹੈ। ਜੀ ਹਾਂ, ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੂੰ ਪਾਰਲੀਮੈਂਟ ਹਿੱਲ ਵਿਖੇ ਪ੍ਰਾਈਡ ਫਲੈਗ ਲਹਿਰਾਉਣ ਦੇ ਸਮਾਗਮ ਦੌਰਾਨ ਭਾਸ਼ਣ ਦੇਣ ਵਾਸਤੇ ਕਿਹਾ ਗਿਆ, ਜਿਸ ਵਿੱਚ ਉਹਨਾਂ ਕਿਹਾ ਕਿ ਕੈਨੇਡਾ ਅੰਦਰ LGBTQ ਲੋਕਾਂ ਪ੍ਰਤੀ ਨਫ਼ਰਤ ਵੱਧ ਰਹੀ ਹੈ। ਪ੍ਰਾਈਡ ਮੰਥ ਦੀ ਨਿਸ਼ਾਨਦੇਹੀ ਕਰਦਾ ਰੇਨਬੋ ਫਲੈਗ ਹੁਣ ਪਾਰਲੀਮੈਂਟ ਬਿਲਡਿੰਗਾਂ ਦੇ ਬਾਹਰ ਲਹਿਰਾ ਰਿਹਾ ਹੈ। ਲਿਬਰਲ ਸਰਕਾਰ ਨੇ ਸਾਲ 2016 ਦੇ ਵਿੱਚ ਸਾਲਾਨਾ ਪਰੰਪਰਾ ਸ਼ੁਰੂ ਕੀਤੀ। ਟਰੂਡੋ ਨੇ ਕਿਹਾ ਕਿ ਉਦੋਂ ਤੋਂ LGBTQ ਲੋਕਾਂ ਵਾਸਤੇ ਮਾਹੌਲ ਵਿਗੜ ਗਿਆ ਹੈ। ਇਸ ਤੋਂ ਇਲਾਵਾ ਉਹਨਾਂ ਦੱਸਿਆ ਕਿ ਜਦੋਂ ਅਸੀਂ 7 ਸਾਲ ਪਹਿਲਾਂ ਪਾਰਲੀਮੈਂਟ ਹਿੱਲ ਦੇ ਪਹਿਲੀ ਵਾਰੀ ਪ੍ਰਾਈਡ ਫਲੈਗ ਲਹਿਰਾਇਆ, ਮੈਨੂੰ ਲੱਗਦਾ ਹੈ ਕਿ ਅਸੀਂ ਸਭ ਸੋਚਿਆ ਸੀ, ਪਰ ਉਸ ਪਲ ਤੋਂ ਬਾਅਦ ਇਹ ਸੁਖਾਲਾ ਹੋ ਜਾਵੇਗਾ। ਫੈਡਰਲ ਸਰਕਾਰ ਦੇ ਸਮਾਗਮ ਦੌਰਾਨ LGBTQ ਅਧਿਕਾਰਾਂ ਸਮੂਹਾਂ ਵਾਸਤੇ $1.7 ਮਿਲੀਅਨ ਦੀ ਫੰਡਿੰਗ ਦਾ ਐਲਾਨ ਕੀਤਾ ਗਿਆ। ਵਿਮਨ, ਜੈਂਡਰ ਇਕੁਐਲਿਟੀ ਐਂਡ ਯੂਥ ਮਿਨਿਸਟਰ ਨੇ
ਇਸ ਹਫ਼ਤੇ ਦੇ ਸ਼ੁਰੂ ਵਿੱਚ ਪ੍ਰਾਈਡ ਆਯੋਜਨਾ ਵਾਸਤੇ ਵੱਧਦੀ ਸੁਰੱਖਿਆ ਤੇ ਬੀਮਾ ਲਾਗਤਾਂ ਨੂੰ ਕਵਰ ਕਰਨ ਵਾਸਤੇ ਮਦਦ ਲਈ 1.5 ਮਿਲੀਅਨ ਦੀ ਐਮਰਜੈਂਸੀ ਫੰਡਿੰਗ ਦਾ ਐਲਾਨ ਕੀਤਾ। ਸਟੈਟਿਸਟਿਕਸ ਕੈਨੇਡਾ ਮੁਤਾਬਕ ਸਾਲ 2021 ਵਿੱਚ ਉਸ ਤੋਂ ਪਿਛਲੇ ਸਾਲ ਦੇ ਮੁਕਾਬਲੇ ਜਿਨਸੀ ਝੁਕਾਅ ਨਾਲ ਸੰਬੰਧ ਲੋਕਾਂ ਕੋਲ ਰਿਪੋਰਟ ਹੋਈ ਨਫ਼ਰਤੀ ਅਪਰਾਧਾਂ ਦੀ ਗਿਣਤੀ ਵਿੱਚ 74% ਦਾ ਵਾਧਾ ਦਰਜ ਕੀਤਾ ਗਿਆ। ਪ੍ਰਧਾਨ ਮੰਤਰੀ ਨੇ ਕਿਹਾ ਕਿ LGBTQ ਵਿਰੋਧੀ ਨਫ਼ਰਤ ਅਮਰੀਕਾ ਤੋਂ ਕੈਨੇਡਾ ਤੱਕ ਫੈਲ ਰਹੀ ਹੈ। ਉਨ੍ਹਾਂ ਨੇ ਹਾਲ ਹੀ ਵਿੱਚ ਕਈ ਵਿਵਾਦਾਂ ਦਾ ਹਵਾਲਾ ਦਿੱਤਾ ਜਿਸ ਵਿੱਚ ਪ੍ਰਾਈਡ ਜਸ਼ਨਾਂ ਅੰਦਰ ਵਿਘਨ ਪਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਗਈਆਂ। ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਕਿਹਾ ਕਿ ਬਹੁਤ ਸਾਰੀਆਂ ਥਾਵਾਂ ਤੇ ਬੱਚਿਆਂ ਨੂੰ ਪ੍ਰਾਈਡ ਝੰਡੇ ਨੂੰ ਲਹਿਰਾਏ ਜਾਣ ਵਾਸਤੇ ਲੜਨਾ ਪਿਆ ਅਤੇ ਕੁਝ ਥਾਵਾਂ ਤੇ ਇਸ ਤੋਂ ਇਨਕਾਰ ਕਰ ਦਿੱਤਾ ਗਿਆ। ਉਨ੍ਹਾਂ ਬੱਚਿਆਂ ਨੂੰ ਮੈਂ ਕਹਿਣਾ ਚਾਹੁੰਦਾ ਹਾਂ ਕਿ ਹੋ ਸਕਦਾ ਹੈ ਕਿ ਭਾਵੇਂ ਪ੍ਰਾਈਡ ਫਲੈਗ ਤੁਹਾਡੇ ਸਕੂਲ ਵਿੱਚ ਨਹੀਂ ਲਹਿਰਾਇਆ ਗਿਆ ਹੋਵੇ, ਪਰ ਇੱਥੇ ਤੁਹਾਡੀ ਸਰਕਾਰ ਦੀ ਥਾਂ ਤੇ ਇਸ ਨੂੰ ਮਾਣ ਦੇ ਨਾਲ ਲਹਿਰਾਇਆ ਗਿਆ ਹੈ। ਇਸ ਤੋਂ ਇਲਾਵਾ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਸਮਾਗਮ ਦੌਰਾਨ ਹੋਰ ਵੀ ਵਿਚਾਰ ਸਾਂਝੇ ਕਰਦੇ ਹੋਏ ਦਿਖਾਈ ਦਿੱਤੇ। ਵਿਰੋਧੀ ਧਿਰ ਦੇ ਆਗੂ ਲਗਾਤਾਰ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦੀ ਸਰਕਾਰ ਉੱਪਰ ਸਵਾਲ ਖੜੇ ਕਰ ਰਹੇ ਨੇ। ਹੁਣ ਹਾਊਸਿੰਗ ਮਾਰਕੀਟ ਦਾ ਉਹਨਾਂ ਵੱਲੋਂ ਜ਼ਿਕਰ ਕੀਤਾ ਗਿਆ, ਘਰਾਂ ਦੀਆਂ ਕੀਮਤਾਂ ਦੇ ਬਾਰੇ ਵੀ ਉਹਨਾਂ ਨੇ ਗੱਲ ਕੀਤੀ ਹੈ ਤੇ ਪ੍ਰਧਾਨ ਮੰਤਰੀ ਦੇ ਉੱਪਰ ਕਈ ਤਰ੍ਹਾਂ ਦੇ ਸਵਾਲ ਖੜੇ ਕੀਤੇ। ਵਿਰੋਧੀ ਲੀਡਰ ਵੱਲੋਂ ਮੌਜੂਦਾ ਸਰਕਾਰ ਦੇ ਉੱਪਰ ਨਿਸ਼ਾਨੇ ਸਾਧੇ ਗਏ। ਕੰਜ਼ਰਵੇਟਿਵ ਪਾਰਟੀ ਦੇ ਲੀਡਰ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦੇ ਉੱਪਰ ਸਵਾਲ ਚੁੱਕਦੇ ਹੋਏ ਦਿਖਾਈ ਦਿੱਤੇ। ਖਾਸ ਕਰ ਉਹਨਾਂ ਵੱਲੋਂ ਹਾਊਸਿੰਗ ਕਾਸਟ ਦਾ ਜ਼ਿਕਰ ਕੀਤਾ ਗਿਆ। ਕੀ ਕਰਨਾ ਹੈ ਉਹਨਾਂ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ। We've learned some tragic news over the last several days. The number of Torontonians living in tents on the street has doubled in the last year. This is a new problem. We didn't have tent cities before Justin Trudeau. You can almost call them Trudeau towns. These tent cities are appearing all across Canada after 8 years of Justin Trudeau. After 8 years of Trudeau, the average mortgage payment has doubled. After 8 years of Trudeau, the average rent has doubled. After 8 years of Trudeau, the needed down payment on an average house has doubled. And we learned just this week in the Toronto Star, the most loyal Liberal newspaper, that after 8 years of Trudeau, the average family in Toronto earning the average wage would have to save for 25 years to make a down payment. You know, before Trudeau, 25 years was the time it took to pay off a mortgage. Now it's the time it takes just to get a mortgage. Why is this happening? How did Trudeau manage to double housing costs? Well, the answer is his inflationary deficits have driven up interest rates on mortgage payments. We saw that he introduced a $60 billion of inflationary spending in his most recent budget, a budget I'm fighting tooth and nail. That works out to $4,200 for every family in Canada. What is happening? It's causing inflation to go up again, which forced the Bank of Canada to increase interest rates on mortgage holders. How many Torontonians are going to lose their homes? Justin Trudeau told Torontonians to take out $1 million mortgages so that they could buy homes in 2021 and 2022. Those mortgages are going to come up for renewal at higher rates, and we are going to have a massive... ਪ੍ਰਧਾਨ ਮੰਤਰੀ ਜਸਟਿਨ ਟਰੂਡੋ ਵੱਲੋਂ ਫੰਡਾਂ ਦੀ ਗੱਲ ਕੀਤੀ ਗਈ ਹੈ। ਉਹ ਇੱਕ ਸਮਾਗਮ ਦੇ ਵਿੱਚ ਹਿੱਸਾ ਲੈਣ ਪਹੁੰਚੇ ਜਿੱਥੇ ਉਹਨਾਂ ਨੇ ਫੰਡਸ ਦੇ ਬਾਰੇ ਦੱਸਿਆ ਤੇ ਨਾਲ ਹੀ ਇਹ ਵੀ ਜ਼ਿਕਰ ਕੀਤਾ ਕਿ ਇਹਨਾਂ ਨਾਲ ਕਿਸ ਨੂੰ ਫਾਇਦਾ ਹੋਣ ਵਾਲਾ ਹੈ। ਪ੍ਰਧਾਨ ਮੰਤਰੀ ਜਸਟਿਨ ਟਰੂਡੋ ਵੱਲੋਂ ਫੰਡਾਂ ਦੀ ਗੱਲ ਕੀਤੀ ਗਈ ਹੈ। ਉਹ LGBTQ+ ਚੈਰਿਟੀ ਦੇ ਫੰਡਰੇਜ਼ਰ ਦੇ ਬਾਰੇ ਬੋਲਦੇ ਹੋਏ ਦਿਖਾਈ ਦਿੱਤੇ। ਇਸ ਦੌਰਾਨ ਟੋਰਾਂਟੋ ਦੇ ਵਿੱਚ ਉਹਨਾਂ ਵੱਲੋਂ ਕੀ ਕੁਝ ਕਿਹਾ ਗਿਆ, ਆਓ ਤੁਹਾਨੂੰ ਸੁਣਾਉਂਦੇ ਹਾਂ। We brought him to Canada straight to a backyard barbecue with the Minister of Finance, former Minister, the then Minister of Foreign Affairs. From persecution to welcome. That's the story of Canada, and that's your story. That's the story of all Canadians. You know, there's a lot of reasons to look on the internet and to see some of the challenges out there that seem to be and that are spiking in terms of anger and intolerance. We need to be pulling together, but at the same time, we need to remember that Canadians are allies. People are good in this country. People are there to stand with you, to celebrate Pride, to celebrate these extraordinary people come from all around the world to build a life. People like Ogaye, who fled Afghanistan in 2016 and spent 6 years in limbo
until Rainbow Railroad helped her come to Canada last year and is helping her build a life and a future. So to the people of Rainbow Railroad who do such inspiring and courageous work, and to all those of you here tonight who donate to make this work possible, thank you, thank you, thank you. But I have an announcement to make, and a pretty important one. Today, our government is incredibly proud to announce that we are partnering with Rainbow Railroad to protect 2S LGBTQI+ refugees and welcome them to Canada through the Government-Assisted Refugees Program. This is a big thing. In refugee camps around the world, ਓਨਟਾਰੀਓ ਤੇ ਕਿਊਬਿਕ ਦੇ ਵਿੱਚ ਜੰਗਲ ਦੀ ਅੱਗ ਦੀ ਜੋ ਸਥਿਤੀ ਬਣੀ ਹੋਈ ਹੈ, ਇਸ ਬਾਰੇ ਅਧਿਕਾਰੀਆਂ ਦਾ ਬਿਆਨ ਸਾਹਮਣੇ ਹੈ। ਉਹਨਾਂ ਵੱਲੋਂ ਮੌਜੂਦਾ ਸਥਿਤੀ ਦਾ ਜ਼ਿਕਰ ਕਰਦਿਆਂ ਦੱਸਿਆ ਗਿਆ ਕਿ ਸਰਕਾਰ ਵੱਲੋਂ ਕੀ ਉਪਰਾਲੇ ਕੀਤੇ ਜਾ ਰਹੇ ਨੇ। ਕਿਊਬਿਕ ਅਤੇ ਓਨਟਾਰੀਓ ਵਿੱਚ ਮੌਸਮ ਦੇ ਕੀ ਹਾਲਾਤ ਬਣੇ ਹੋਏ ਨੇ, ਇਸ ਬਾਰੇ ਅਧਿਕਾਰੀਆਂ ਨੇ ਜਾਣਕਾਰੀ ਸਾਂਝੀ ਕੀਤੀ। ਦੱਸ ਦਈਏ ਕਿ ਕਈ ਥਾਵਾਂ ਦੇ ਉੱਪਰ ਜੰਗਲ ਦੀ ਅੱਗ ਦੀ ਜੋ ਸਥਿਤੀ ਬਣੀ ਹੋਈ ਹੈ, ਇਸ ਬਾਰੇ ਲਗਾਤਾਰ ਆਫੀਸਰਸ ਜਾਣਕਾਰੀ ਸਾਂਝੀ ਕਰ ਰਹੇ ਹਨ। ਹੁਣ ਉਹਨਾਂ ਵੱਲੋਂ ਕੀ ਕੁਝ ਦੱਸਿਆ ਗਿਆ, ਆਓ ਤੁਹਾਨੂੰ ਸੁਣਾਉਂਦੇ ਹਾਂ। We're still looking at the chance of showers, so it could happen or it may just not happen at all. So it's not for sure that we'll get rain. However, a system is on the way, in particular Sunday night and into Monday, certainly for the cottage country and central Ontario. So there will be some rain. Well, right now we are seeing a system that's coming late Sunday into Monday for southern Ontario and central Ontario. So we do see rain in the forecast. And also because of the system, there will be a southerly flow. So the wind flow is not coming from where the forest fires are, and how, that's how, because of the northerly flow, which is in opposite direction, that's why we got the smoke that we got earlier in the week. With this system, in terms of the rain, it does bring some rain to the south and also parts of central Ontario and also parts of northeastern Ontario. Whether or not that rain, the amount of rain is enough to douse the fires, that remains to be seen, and that certainly is a question for our friends at the Ministry of Natural Resources and Forestry. ਸਕੂਲ ਦੇ ਵਿੱਚ ਗੋਲੀਬਾਰੀ ਦੀਆਂ ਘਟਨਾਵਾਂ ਪਹਿਲਾਂ ਦੇ ਮੁਕਾਬਲੇ ਵੱਧ ਦਰਜ ਕੀਤੀਆਂ ਗਈਆਂ। ਐਕਸਪਰਟਸ ਵੱਲੋਂ ਇਸ ਨੂੰ ਲੈ ਕੇ ਚਿੰਤਾ ਦਾ ਪ੍ਰਗਟਾਵਾ ਕੀਤਾ ਗਿਆ। ਦੱਸਿਆ ਗਿਆ ਕਿ ਪਹਿਲਾਂ ਜੋ ਘਟਨਾਵਾਂ ਸਾਹਮਣੇ ਆ ਰਹੀਆਂ ਸਨ, ਉਸ ਦੇ ਮੁਕਾਬਲੇ ਹੁਣ ਗਿਣਤੀ ਕਿੰਨੀ ਵੱਧ ਚੁੱਕੀ ਹੈ। ਅਮਰੀਕਾ ਦੇ ਵਿੱਚ ਗੋਲੀਬਾਰੀ ਦੀਆਂ ਘਟਨਾਵਾਂ ਚਿੰਤਾ ਦਾ ਵਿਸ਼ਾ ਬਣੀਆਂ ਹੋਈਆਂ ਨੇ। ਸਕੂਲਾਂ ਵਿੱਚ ਗੋਲੀਬਾਰੀ ਦੀਆਂ ਜੋ ਵਾਰਦਾਤਾਂ ਸਾਹਮਣੇ ਆਈਆਂ, ਉਸ ਵਿੱਚ ਹੁਣ ਵਾਧਾ ਦਰਜ ਕੀਤਾ ਜਾ ਰਿਹਾ ਹੈ। ਅਮਰੀਕਾ ਤੋਂ ਆਈ ਜਾਣਕਾਰੀ ਮੁਤਾਬਕ ਕੋਵਿਡ-19 ਪੈਂਡੈਮਿਕ ਤੋਂ ਬਾਅਦ ਵਿਦਿਆਰਥੀਆਂ ਦੀ ਕਲਾਸ ਵਿੱਚ ਵਾਪਸ ਆਉਣ ਤੋਂ ਬਾਅਦ ਸਕੂਲਾਂ ਅੰਦਰ ਹਿੰਸਾ ਵੱਧਦੀ ਜਾ ਰਹੀ ਹੈ। ਇੱਕ ਰਿਪੋਰਟ ਦੇ ਵਿੱਚ ਦੇਸ਼ ਅੰਦਰ ਸਾਲ 2017 ਤੱਕ ਹਰ ਸਾਲ ਔਸਤਨ 11 ਸਕੂਲੀ ਗੋਲੀਬਾਰੀ ਦੀਆਂ ਘਟਨਾਵਾਂ ਵਾਪਰੀਆਂ। ਸਾਲ 2018 ਤੋਂ ਹਿੰਸਕ ਘਟਨਾਵਾਂ ਵਧਣੀਆਂ ਸ਼ੁਰੂ ਹੋ ਗਈਆਂ ਅਤੇ 1999 ਦੇ ਮੁਕਾਬਲੇ ਇਸ ਵਿੱਚ ਸਾਲ 2022 ਅੰਦਰ ਕਿਸੇ ਵੀ ਸਾਲ ਵਿੱਚ ਸਭ ਤੋਂ ਵੱਡਾ ਵਾਧਾ ਦਰਜ ਕੀਤਾ ਗਿਆ, ਜਿੱਥੇ 46 ਘਟਨਾਵਾਂ ਦੇ ਬਾਰੇ ਦੱਸਿਆ ਗਿਆ ਹੈ। ਗੋਲੀਬਾਰੀ ਦੀਆਂ ਇਹਨਾਂ ਵਾਰਦਾਤਾਂ ਦੇ ਬਾਰੇ ਅਧਿਕਾਰੀ ਵੀ ਲਗਾਤਾਰ ਆਪਣੇ ਵਿਚਾਰ ਸਾਂਝੇ ਕਰਦੇ ਹੋਏ ਦਿਖਾਈ ਦੇ ਰਹੇ ਨੇ ਤੇ ਉਹਨਾਂ ਵੱਲੋਂ ਖਾਸ ਕਰ ਮਾਹਰਾਂ ਵੱਲੋਂ ਚਿੰਤਾ ਦਾ ਪ੍ਰਗਟਾਵਾ ਕੀਤਾ ਜਾ ਰਿਹਾ ਹੈ। ਅਮਰੀਕਾ ਦੇ ਰਾਸ਼ਟਰਪਤੀ ਜੋ ਬਾਈਡਨ ਵੀ ਇਸ ਮੁੱਦੇ ਦੇ ਉੱਪਰ ਕਈ ਵਾਰ ਗੱਲਬਾਤ ਕਰ ਚੁੱਕੇ ਨੇ ਤੇ ਉਹਨਾਂ ਵੱਲੋਂ ਦੱਸਿਆ ਗਿਆ ਕਿ ਸਰਕਾਰ ਇਸ ਤਰ੍ਹਾਂ ਦੀਆਂ ਘਟਨਾਵਾਂ ਨੂੰ ਰੋਕਣ ਦੇ ਸੰਬੰਧ ਵਿੱਚ ਕੀ ਕਦਮ ਚੁੱਕ ਰਹੀਆਂ ਹਨ। ਪਿਕਨਿਕ ਦੇ ਉੱਪਰ ਗਏ ਬੱਚਿਆਂ ਦੇ ਨਾਲ ਹਾਦਸਾ ਵਾਪਰਿਆ। ਕਈ ਵਿਦਿਆਰਥੀ ਜ਼ਖਮੀ ਹੋਏ ਨੇ, ਜਿਨ੍ਹਾਂ ਨੂੰ ਹਸਪਤਾਲ ਭਰਤੀ ਕਰਵਾਇਆ ਗਿਆ। ਅਮਰੀਕਾ ਦੇ ਸੂਬੇ ਤੋਂ ਇਹ ਜਾਣਕਾਰੀ ਸਾਹਮਣੇ ਆਈ ਹੈ। ਅਮਰੀਕਾ ਤੋਂ ਇੱਕ ਅਜਿਹਾ ਮਾਮਲਾ ਸਾਹਮਣੇ ਆਇਆ ਜਿੱਥੇ 2 ਦਰਜਨ ਸਕੂਲੀ ਬੱਚੇ ਜ਼ਖਮੀ ਹੋਏ ਨੇ। ਇਹ ਘਟਨਾ ਟੈਕਸਸ ਦੇ ਸਮੁੰਦਰੀ ਤਟੀ ਸ਼ਹਿਰ ਦੇ ਨਾਲ ਸੰਬੰਧਿਤ ਦੱਸੀ ਗਈ, ਜਿੱਥੇ ਇੱਕ ਪਾਰਕ ਅੰਦਰ ਉੱਚੇ ਵਾਕਵੇ ਦਾ ਹਿੱਸਾ ਢਹਿ ਗਿਆ। ਇਸ ਨਾਲ ਸਮਰ ਕੈਂਪ ਵਾਸਤੇ ਪਹੁੰਚੇ ਲਗਭਗ 2 ਦਰਜਨ ਬੱਚੇ ਜ਼ਖਮੀ ਹੋ ਗਏ। ਜਿਹੜੇ ਜ਼ਖਮੀ ਹੋਏ, ਇਹਨਾਂ ਵਿੱਚੋਂ 5 ਨੂੰ 에ਅਰਲਿਫਟ ਕਰਕੇ ਹਸਪਤਾਲ ਪਹੁੰਚਾਇਆ ਗਿਆ। ਸ਼ਹਿਰ ਦੇ ਅਧਿਕਾਰੀਆਂ ਵੱਲੋਂ ਮਾਮਲੇ ਦੀ ਜਾਣਕਾਰੀ ਸਾਂਝੀ ਕੀਤੀ ਗਈ। ਉਹਨਾਂ ਵੱਲੋਂ ਦੱਸਿਆ ਗਿਆ ਕਿ ਕਿਸੇ ਵੀ ਨੌਜਵਾਨ ਨੂੰ ਕੋਈ ਵੱਡੀਆਂ ਸੱਟਾਂ ਨਹੀਂ ਆਈਆਂ। 14 ਤੋਂ 18 ਸਾਲ ਦੀ ਉਮਰ ਦੇ ਇਹ ਨੌਜਵਾਨ ਹਿਊਸਟਨ ਤੋਂ ਬਾਹਰ ਅਲੱਗ-ਅਲੱਗ ਥਾਵਾਂ ਨਾਲ ਸੰਬੰਧਿਤ ਦੱਸੇ ਗਏ, ਜੋ ਕਿ ਇਸ ਘਟਨਾ ਦਾ ਸ਼ਿਕਾਰ ਹੋਏ ਨੇ। ਇੱਕ ਰਿਪੋਰਟ ਮੁਤਾਬਕ ਅਧਿਕਾਰੀਆਂ ਨੇ ਦੱਸਿਆ ਕਿ ਇਹ ਬਾਇਓ ਸਿਟੀ ਫੈਲੋਸ਼ਿਪ ਦੁਆਰਾ ਚਲਾਏ ਗਏ ਇੱਕ ਸਮਰ ਕੈਂਪ ਦੇ ਹਿੱਸੇ ਵਜੋਂ ਉੱਥੇ ਸਨ। ਅਧਿਕਾਰੀਆਂ ਦਾ ਕਹਿਣਾ ਹੈ ਕਿ ਢਹਿ ਢੇਰੀ ਲਗਭਗ 1 ਵਜੇ ਹੋਈ ਹੈ।
ਇਸ ਤੋਂ ਇਲਾਵਾ ਅਧਿਕਾਰੀਆਂ ਦਾ ਕਹਿਣਾ ਹੈ ਕਿ ਮਾਮਲੇ ਦੀ ਜਾਂਚ ਜਾਰੀ ਹੈ। ਇਹ ਪਤਾ ਲਗਾਇਆ ਜਾ ਰਿਹਾ ਹੈ ਕਿ ਇਹ ਘਟਨਾ ਇੱਥੇ ਕਿਵੇਂ ਵਾਪਰੀ। ਫਿਲਹਾਲ ਪੀੜਤਾਂ ਦੀ ਪਹਿਚਾਣ ਵੀ ਨਹੀਂ ਦੱਸੀ ਗਈ। ਅਮਰੀਕਾ ਮੈਕਸੀਕੋ ਬਾਰਡਰ ਦੇ ਬਾਰੇ ਜਾਣਕਾਰੀ ਸਾਹਮਣੇ ਆਈ, ਜਿੱਥੇ ਅਜੇ ਵੀ ਭਾਰਤ ਅਤੇ ਹੋਰ ਦੇਸ਼ਾਂ ਦੇ ਨਾਲ ਸੰਬੰਧਿਤ ਮਾਈਗ੍ਰੈਂਟਸ ਬਾਰਡਰ ਪਾਰ ਕਰਕੇ ਅਮਰੀਕਾ ਵਿੱਚ ਦਾਖਲ ਹੋ ਰਹੇ ਨੇ। ਇੱਕ ਤਸਵੀਰ ਤੇ ਵੀਡੀਓ ਵੀ ਸਾਹਮਣੇ ਆਈਆਂ ਨੇ। ਅਮਰੀਕਾ ਮੈਕਸੀਕੋ ਬਾਰਡਰ ਦੇ ਨਾਲ ਜੁੜੀ ਹੋਈ ਤਾਜ਼ਾ ਜਾਣਕਾਰੀ ਸਾਹਮਣੇ ਆਈ ਹੈ, ਜਿੱਥੇ ਇੱਕ ਵੀਡੀਓ ਜਾਰੀ ਕੀਤੀ ਗਈ। ਇਸ ਵੀਡੀਓ ਦੇ ਵਿੱਚ ਸਾਫ਼ ਨਜ਼ਰ ਆ ਰਿਹਾ ਹੈ ਕਿ ਕਿਵੇਂ ਸਦਰਨ ਬਾਰਡਰ ਦੀ ਰਾਹੀਂ ਵੱਡੀ ਗਿਣਤੀ ਦੇ ਵਿੱਚ ਲੋਕ ਬਾਰਡਰ ਪਾਰ ਕਰਕੇ ਆਏ ਹਨ। ਪਿਛਲੇ ਦਿਨੀ ਬਾਈਡਨ ਪ੍ਰਸ਼ਾਸਨ ਵੱਲੋਂ ਐਲਾਨ ਕੀਤਾ ਗਿਆ ਕਿ ਉਹਨਾਂ ਵੱਲੋਂ ਬਾਰਡਰ ਦੇ ਉੱਪਰ ਸਖਤੀ ਕੀਤੀ ਜਾ ਰਹੀ ਹੈ ਤਾਂ ਕਿ ਮਾਈਗ੍ਰੈਂਟਸ ਨੂੰ ਰੋਕਿਆ ਜਾ ਸਕੇ, ਪਰ ਹਾਲਾਤ ਕੁਝ ਹੋਰ ਹੀ ਨਜ਼ਰ ਆ ਰਹੇ ਨੇ। ਕਈ ਲੋਕ ਜੋ ਕਿ ਭਾਰਤ, ਪਾਕਿਸਤਾਨ ਤੇ ਅਲੱਗ-ਅਲੱਗ ਦੇਸ਼ਾਂ ਦੇ ਨਾਲ ਜੁੜੇ ਹੋਏ ਹਨ, ਉਹ ਲਗਾਤਾਰ ਰੋਜ਼ਾਨਾ ਬਾਰਡਰ ਪਾਰ ਕਰਕੇ ਅਮਰੀਕਾ ਦਾਖਲ ਹੁੰਦੇ ਨੇ। ਇਹ ਅਧਿਕਾਰੀਆਂ ਦੇ ਉੱਪਰ ਨਿਰਭਰ ਕਰਦਾ ਹੈ ਕਿ ਉਹਨਾਂ ਦੇ ਬਿਆਨ ਲਏ ਜਾਂਦੇ ਹਨ ਜਾਂ ਫਿਰ ਨਹੀਂ। ਕੁਝ ਅਜਿਹੀਆਂ ਰਿਪੋਰਟਸ ਵੀ ਸਾਹਮਣੇ ਆਈਆਂ ਕਿ ਅਜੇ ਵੀ ਕੁਝ ਲੋਕਾਂ ਨੂੰ ਬਿਨਾਂ ਬਿਆਨਾਂ ਦੇ ਛੱਡਿਆ ਗਿਆ। ਖਾਸ ਕਰ ਜਿਹੜੇ ਪਰਿਵਾਰ ਬਾਰਡਰ ਦੀ ਰਾਹੀਂ ਦਾਖਲ ਹੁੰਦੇ ਨੇ, ਉਹਨਾਂ ਉੱਪਰ ਬਾਈਡਨ ਪ੍ਰਸ਼ਾਸਨ ਦੀ ਸਖਤੀ ਲਾਗੂ ਨਹੀਂ ਹੋ ਰਹੀ। ਅਜਿਹੇ ਦੇ ਵਿੱਚ ਡੈਮੋਕ੍ਰੈਟਿਕ ਪ੍ਰੈਜ਼ੀਡੈਂਟ ਕੈਂਡੀਡੇਟ ਰਾਬਰਟ ਵੱਲੋਂ ਇੱਕ ਚੇਤਾਵਨੀ ਵੀ ਜਾਰੀ ਕੀਤੀ ਗਈ ਹੈ, ਜਿੱਥੇ ਉਹਨਾਂ ਨੇ ਸਦਰਨ ਬਾਰਡਰ ਦੇ ਹਾਲਾਤ ਦਿਖਾਏ ਹਨ। Hey everybody, I'm at the border wall around Yuma, Arizona. It's about 2 o'clock in the morning. We've watched about 150 people come across. You can see the end of the wall down there. And we've watched about 150 people come across in the last hour. The first group were about 50 or 60 people from Africa, from West Africa. This group that is filing behind me right now, we interviewed many of them. They're from Peru, Afghanistan, Uzbekistan, Kazakhstan, Afghanistan, Bangladesh, India, China, Tibet, Nepal, and all together people have come across right here from 117 nations in the last couple of years. In 3 years, in total, 7 million people have come across the border illegally into our country. And from here, they're put on these buses. ਵਿਦਿਆਰਥੀਆਂ ਦੇ ਬਾਰੇ ਰਾਸ਼ਟਰਪਤੀ ਬਾਈਡਨ ਬੋਲੇ ਨੇ। ਉਹਨਾਂ ਵੱਲੋਂ ਸਮਾਗਮ ਦੇ ਵਿੱਚ ਹਿੱਸਾ ਲਿਆ ਗਿਆ, ਜਿੱਥੇ ਉਹਨਾਂ ਨੇ ਆਪਣੇ ਵਿਚਾਰ ਸਾਂਝੇ ਕੀਤੇ। ਵਿਦਿਆਰਥੀਆਂ ਦੇ ਬਾਰੇ ਅਮਰੀਕਾ ਦੇ ਰਾਸ਼ਟਰਪਤੀ ਜੋ ਬਾਈਡਨ ਵੱਲੋਂ ਗੱਲਬਾਤ ਕੀਤੀ ਗਈ ਹੈ। ਉਹ ਨਾਰਥ ਕੈਰੋਲੀਨਾ ਵਿੱਚ ਮੌਜੂਦ ਸਨ, ਜਿੱਥੇ ਵਿਦਿਆਰਥੀਆਂ ਦੇ ਟ੍ਰੇਨਿੰਗ ਪ੍ਰੋਗਰਾਮ ਦੌਰਾਨ ਉਹਨਾਂ ਵੱਲੋਂ ਵਿਚਾਰ ਸਾਂਝੇ ਕੀਤੇ ਗਏ। ਰਾਸ਼ਟਰਪਤੀ ਬਾਈਡਨ ਵੱਲੋਂ ਇਸ ਮੌਕੇ ਤੇ ਕੀ ਕੁਝ ਕਿਹਾ ਗਿਆ, ਆਓ ਤੁਹਾਨੂੰ ਸੁਣਾਉਂਦੇ ਹਾਂ। Private investors, $16 billion. That doesn't count the billions of dollars we're investing from the federal government and the programs we've had. The point is, these investments were made in good paying jobs all across North Carolina, not just here. Let's remember where we were just a few years ago. When I took office, the economy was reeling. We were in tough shape. Unemployment was extremely high. And across the country, the pandemic, it hit us very hard. Millions were out of work, and I'm not hyperbole. Millions were out of work. But the problems we were facing started a lot earlier than that. For decades before the last administration, Democrat and Republican, the middle class and working class folks, families I come from, were being hollowed out. Too many good-paying manufacturing jobs were moved overseas. Why? Because they're cheaper labor. So we started, instead of sending product overseas, we send people, our jobs overseas. And they'd send product back to us. And factories closing down all over America. I'll look at a few guys in the audience who go back a little bit may remember what it does when a community has a factory that's working where you had 1,700 or 2,000 people working. And all of a sudden it closes down. The community loses its heart. It just is devastated. What to do? How many people in North Carolina, my home state of Delaware, and around the country, have had to walk up to mom and dad and say, "Mom, I got a good high school education, but I got to leave. There's no jobs. There's nothing here." Well, guess what? It's coming back. It's coming back big time. No, it really is. And so, one of the things that we're talking about here is, what do we do to make us once again the most competitive nation in the world? ਕੈਨੇਡਾ ਦੀ ਜੰਗਲ ਦਾ ਅੱਗ ਦਾ ਅਸਰ ਅਮਰੀਕਾ ਦੇ ਕੁਝ ਹਿੱਸਿਆਂ ਵਿੱਚ ਵੀ ਦੇਖਣ ਨੂੰ ਮਿਲ ਰਿਹਾ ਹੈ। ਅਜਿਹੇ ਹਾਲਾਤਾਂ ਦੇ ਵਿੱਚ ਅਧਿਕਾਰੀ ਲਗਾਤਾਰ ਜਾਣਕਾਰੀ ਸਾਂਝੀ ਕਰ ਰਹੇ ਹਨ। ਨਿਊਯਾਰਕ ਦੀ ਗਵਰਨਰ ਵੱਲੋਂ
ਅੱਗ ਦੀ ਗੁਣਵੱਤਾ ਦਾ ਜ਼ਿਕਰ ਕੀਤਾ ਗਿਆ। ਕੈਨੇਡਾ ਵਿੱਚ ਇਸ ਸਮੇਂ ਜੰਗਲ ਦੀ ਅੱਗ ਦੀ ਜੋ ਸਥਿਤੀ ਬਣੀ ਹੋਈ ਹੈ ਉਸ ਦਾ ਪ੍ਰਭਾਵ ਅਮਰੀਕਾ ਦੇ ਕੁਝ ਹਿੱਸਿਆਂ ਵਿੱਚ ਵੀ ਪਿਆ ਹੈ। ਨਿਊਯਾਰਕ ਦੇ ਵਿੱਚ ਵੀ ਏਅਰ ਕੁਆਲਿਟੀ ਜਿਹੋ ਜਿਹੀ ਹੈ ਉਸ ਬਾਰੇ ਗੱਲ ਕੀਤੀ ਗਈ। ਇਸ ਬਾਰੇ ਨਿਊਯਾਰਕ ਦੀ ਗਵਰਨਰ ਕੈਥੀ ਵੱਲੋਂ ਕੀ ਕੁਝ ਕਿਹਾ ਗਿਆ, ਆਓ ਤੁਹਾਨੂੰ ਸੁਣਾਉਂਦੇ ਹਾਂ। We're seeing unhealthy air quality levels in Long Island, New York, Eastern Lake Ontario, Central New York, Western New York. And then we also have categories of healthy for sensitive individuals. So there's two different categories: unhealthy for everybody, unhealthy for people with sensitivities. That would be children, senior citizens, people with respiratory challenges. That would be the upper and lower Hudson Valleys. We saw yesterday some very disturbing numbers in New York City. They've come down from the 400 level, but we should never get complacent and think that the 200 air quality quotient index is satisfactory. But right now we're experiencing 209 in Brooklyn, 207 in Queens, and 191 in the Bronx. And again, normal is 50. Actually, quite often in the state of New York, we have pristine air. It's normally about 35. Frequently it's 35. Normal is 50. So we look to see weather improving over a few days. We're having the rain right now. Apparently the particles attach to the rain and they come down, but it does have a chance to cleanse them. I can have more explanation on that from Jackie Bray. But we still have spikes, individual spikes of over 400 in some regions. And the message is this is not over. We might get a little respite, but I don't want people to let down their guard and to become complacent about this, because we have to be prepared for the winds to shift. This is the unknown. We're tracking the large plume that is originating from primarily Nova Scotia, eastern, and also Quebec, but also, knowing that this is going to continue to have a negative impact on our health. I don't think there's a single person who hasn't felt something different. More frequent coughing and just a tightness in the throat, a watering of the eyes. And those are for people who are healthy, for those who have... ਇਸ ਦੇ ਨਾਲ ਹੀ ਜਾਂਦੇ ਇੱਕ ਵਾਰ ਫਿਰ ਤੋਂ ਨਜ਼ਰ ਮਾਰਦੇ ਹਾਂ ਚੋਣ ਦੀਆਂ ਖਬਰਾਂ ਤੇ। ਪੰਜਾਬੀ ਵਿਦਿਆਰਥੀ ਡਿਪੋਰਟ ਹੋਣ ਦਾ ਮਾਮਲਾ, ਜਗਮੀਤ ਸਿੰਘ ਨੇ ਚੁੱਕੀ ਆਵਾਜ਼। ਕੈਨੇਡਾ ਦੀ ਗਵਾਈਆਂ ਨੌਕਰੀਆਂ, 17,000 ਨੌਕਰੀਆਂ ਦਾ ਘਾਟਾ। LGBTQ ਲੋਕਾਂ ਖਿਲਾਫ ਵਧ ਰਹੀ ਹੈ ਨਫ਼ਰਤ। ਟਰੂਡੋ ਦਾ ਆਇਆ LGBTQ ਬਾਰੇ ਬਿਆਨ। ਵਿਰੋਧੀ ਲੀਡਰ ਦਾ ਟਰੂਡੋ ਤੇ ਨਿਸ਼ਾਨਾ, ਸਰਕਾਰ ਤੇ ਲਗਾਏ ਇਲਜ਼ਾਮ। ਖਬਰਾਂ ਦੇ ਇਸ ਬੁਲੇਟਿਨ ਵਿੱਚ ਇੰਨਾ ਹੀ। ਫਿਲਹਾਲ ਮੈਨੂੰ ਇੰਦਰਪ੍ਰੀਤ ਕੌਰ ਸੰਘੇੜਾ ਨੂੰ ਦਿਓ ਇਜਾਜ਼ਤ ਤੇ ਤੁਸੀਂ ਵੇਖਦੇ ਰਹੋ TV ਪੰਜਾਬ। Thank you.